सत श्री अकाल जी सारे किसान वीरां नूं। ते जिहड़ा आपां इहदा वैल्डिंग नाल एयर क्लीनर वाला होल बंद करवाया, पता तो नहीं गा लगता भी इत्थे, क्योंकि बिल्कुल लाइन नाल लाइन मिल चुकी है। ते इहदे विच आपां सुक्का एयर क्लीनर लाता इहदे अंदर ही, क्योंकि आपां थोड़े टाइम तक इहनूं टर्बो करना है। ते टर्बो दे विच फायदा सुक्के वाले दा ही है। कई भरावां दे फोन आए ही भी कोल, अपना मैसेज भी आए सी भी जिहड़े इहदी फिटिंग तुसीं किवें कीती है। ते एक भरा दा भी मैसेज आया ही भी उहने आर एक्स दे विच 6911 वाला तेल वाला एयर क्लीनर अंदर लाता है। वह भी वधिया चीज़, जे किसी ने वैसे ही बंद करना है, मतलब बाहर ना दिसदा होवे, अंदर करना है, तेल वाला ही लाना होवे ते उहनूं भी यूज़ कर सकदा है। बाकी साढ़े कोल ते ये ड्राई एयर क्लीनर पिया सीगा, आ चीज़ इत्थे फिट की है। जिहड़े भरावां दे फिट होई है वह भी माड़ा जिहा एक वारी ध्यान नाल वीडियो वेखण, क्योंकि मैं कई ट्रैक्टरां दा वेख्या जिहड़ी आ चीज़ है ना, आ चीज़ कई भरावां दे इत्थे कई दे उत्ते मतलब कि बंद कर लगे वेखदे कोई, इहनूं हमेशा आपां हेठली साइड रखना, क्योंकि इहदे विचों कुछ ना कुछ मिट्टी बाहर निकलती रहिंदी अपने आप ही। इस चीज़ नूं आपां हमेशा थल्ले दी तरफ रखना है। एक जिहड़ा इहदा आ चीज़ मैं थल्ले कीती होई है आ वाला, इहनूं इहदे उत्ते कैप लगी हुंदी इक, ये आ चीज़ वेख लो, इस चीज़ के उत्ते ना एक कैप लगी हुंदी है प्लास्टिक की कैप। तो ये चीज़ उपरली साइड जे तो कैप लगी है, जे कैप लगी है तो उपरली साइड करो, जे कैप नहीं लगी तो आप जिवें धोते टाइम पानी वगैरह अंदर तुर जाए, गत्ते का फिल्टर हों फिर वो खराब हो जाएगा, इस फिर इन थले की तरफ रखो। जे कैप नहीं, जे कैप लगी तो उत्ते तरफ, जे कैप नहीं तो फिर इन थले कर दो, क्योंकि पानी पुनी का खतरा पैन का। तो बाकी फिटिंग कोई खास औखी नहीं हैगी। आप जिमें हूँ बैटरी अगे करती ही, अगे करने की वजह तो जोड़ा इतने एयर क्लीनर वाला अपना वो लगा सी, जिमें पहला आ चीज़ आ शिकंजा जहा लगा सी, तो जे किधरे बैटरी अगे ना करते फिर तो ये फिट हो जाना ही, फिर कोई दिक्कत नहीं सी आनी। तो हूँ आप बैटरी जिमें अगे करती है तो वो करके शिकंजा तो लग नहीं सकता, ये वाला पुराना मॉडल है 13 मॉडल है। तो आ चीज़ तो सेम है आ वाली, ये चीज़ तो जिमें पहला है सी हुई है सेम ही होगी। जेड़ा इत्थे पाइप लगा है ना इस जगह पर पाइप सी लोहे का, वो तो मैं विखा दिया इतने पे होना आ पिया आ वाला पाइप। ये पाइप असी मतलब कि लंबा, ये लंबा ज़्यादा सी, इनू ला दिता है, इनू ला के एक छोटा पाइप सेम डाई दा छोटा पाइप एडा कु पाइप ये लैके ते आपा इस पास्यों मतलब कि इस पासे विचकार इहदे पाइप आता है एडा कु, इस पास्यों क्लंप कसता आ वेख लो आ क्लंप कसता इस पास्यों विचकार पाइप पै गया, तो परले पासे इहदे परले पासे आ चीज़ एक छोटा जिहा होस पाइप लै के इधरों चढ़ा के ये उत्ते चढ़ा के आपां क्लंप कसता है, तो उस पास्यों पाइप ते चढ़ा के क्लंप कसता है। तो जिहड़ी आ चीज़ सी अपनी एयर क्लीनर जिहड़ा इहदे नाल आपां नूं आ वाला इहदा पटा जिहा स्टैंड जिहा, इहनूं की कीता आपां जिहड़ी आ शो है शो दे नाल रख के निशानियां ला के एक सराख उत्ते एक हेठले पास्यों, इधर ही माड़ा करना आ वेख लो, ये दो सराख कढ के 13 नंबर के नट ने ये एक थले पाया होया वो दिसदा पिया, एक उपर पाया होया, ये कस दिते ने बिल्कुल बहुत ही प्रोपर फिटिंग आई, उम्मीद नहीं सी इन्नी वधिया फिटिंग आएगी, तो बड़ी वधिया फिटिंग आई इहदे नाल, सिर्फ दो सराख कढे ने ते उहनां दे विच ही आ चीज़ फिट हो गई है। उन्होंने फिट होने तो बाद ना किसी चीज़ नाल नहीं अड़ता, ना ये अड़ता ना अपने उपर ये अड़ता,
ਇੱਥੋਂ ਆਹ ਚੀਜ਼ ਬੰਦ ਕਰਵਾਈ ਸੀ ਯਾਰ। ਅਤੇ ਇਹ ਜਿਹੜਾ ਏਅਰ ਕਲੀਨਰ ਇਹ ਸੋਨਾਲੀਕਾ ਆਰ ਐਕਸ ਦੇ ਵਿੱਚ ਆਉਂਦਾ, 60 ਦੇ ਵਿੱਚ ਵੀ ਆਉਂਦਾ ਅਤੇ 750 'ਚ ਵੀ ਆਉਂਦਾ, ਜਿਹੜੇ ਆਰ ਐਕਸ ਮਾਡਲ ਨੇ ਉਹਨਾਂ ਵਿੱਚ ਕੰਪਨੀ ਵੱਲੋਂ ਦਿੰਦੇ ਨੇ। ਅਤੇ ਮੰਨ ਲਓ ਇਹਦੇ ਕੋਈ ਸਾਨੂੰ ਕੋਈ ਵਿਗਾੜ ਨਹੀਂ ਹੈਗਾ, ਜਿਵੇਂ ਆਪਣੇ ਮਨ ਦੇ ਵਿੱਚ ਹੁੰਦਾ ਵੀ ਤੇਲ ਵਾਲੇ ਦੀ, ਮਤਲਬ ਕਿ ਆਪਾਂ ਸੋਚਦੇ ਹਾਂ ਵੀ ਤੇਲ ਵਾਲੇ ਨਾਲ ਘੱਟਾ ਮਿੱਟੀ ਨਹੀਂ ਜਾਂਦਾ ਅੰਦਰ, ਅਤੇ ਇਹਦੇ ਵਿੱਚ ਵੀ ਡਬਲ ਫਿਲਟਰ ਹੁੰਦਾ, ਅਸੀਂ ਕੋਈ ਦਿੱਕਤ ਨਹੀਂ ਹੁੰਦੀ। ਜੇ ਆਪਾਂ ਬੈਟਰੀ ਅੱਗੇ ਨਾ ਕਰਦੇ, ਫਿਰ ਜਿਹੜਾ ਆਪਣਾ ਏਅਰ ਕਲੀਨਰ ਆਲ ਸੀ ਅਤੇ ਇਹਦੇ ਵਿੱਚ ਕੀ ਸੀ ਵੀ ਇਹਨੂੰ ਫੜੀ ਮੜਿਆ, ਫਿਰ ਆਪਾਂ ਕੀ ਕੀਤਾ ਸੀ ਇਹਦੇ ਵਿੱਚ ਦੋ ਸਰਾਕ ਕਢਾਏ, ਆਹ ਦੋ ਸਰਾਕ ਕਢਾ ਕੇ ਇਹਨਾਂ ਸਰਾਖਾਂ ਦੇ ਵਿੱਚ ਉਹਨੇ ਫਿੱਟ ਹੋ ਜਾਣਾ ਸੀ। ਅਤੇ ਫਿਰ ਆਪਾਂ ਨੂੰ ਥੋੜ੍ਹੀਆਂ ਪੈਪਾਂ ਲੰਮੀਆਂ ਛੋਟੀਆਂ ਕਰਨੀਆਂ ਪੈ ਸਕਦੀਆਂ ਸੀ, ਪਰ ਇਹਦੇ ਨਾਲੋਂ ਉਹਦੀ ਫਿਟਿੰਗ ਜ਼ਿਆਦਾ ਘੈਂਟ ਆਈ ਹੈ, ਜਿਹੜਾ ਆਪਾਂ ਉਹ ਤਰੀਕੇ ਨਾਲ ਫਿੱਟ ਕੀਤਾ ਨਾ। ਇਹ ਆਪਣਾ ਓਰਿਜਨਲ ਤੇਲ ਵਾਲਾ ਜਿਹੜਾ ਆਇਆ ਸੀ ਨਾਲ ਓਰਿਜਨਲ ਸਟੈਂਡ, ਇਹ ਇੱਥੇ ਇਹਦੇ ਹੋਰਨ ਹਰਨ ਫਿੱਟ ਹੋਏ ਨੇ। ਜੇ ਆਪਾਂ ਇਹ ਬੈਟਰੀ ਅੱਗੇ ਨਾ ਕਰਦੇ, ਫਿਰ ਆਪਣੇ ਇਹਦੇ 'ਤੇ ਆਪਾਂ ਫਿੱਟ ਕਰ ਦੇਣਾ ਸੀ, ਅਤੇ ਹੁਣ ਬੈਟਰੀ ਅੱਗੇ ਕਰਨ ਦੀ ਵਜ੍ਹਾ ਤੋਂ ਫਿਰ ਉਸ ਤਰੀਕੇ ਨਾਲ ਫਿੱਟ ਕੀਤਾ, ਅਤੇ ਫਿਟਿੰਗ ਬੜੀ ਪ੍ਰੋਪਰ ਅਤੇ ਵਧੀਆ ਆਈ ਹੈ। ਬਾਕੀ ਜੇ ਕਿਸੇ ਨੇ ਅੰਦਰ ਹੀ ਕਰਨਾ ਅਤੇ ਤੇਲ ਵਾਲਾ ਯੂਜ਼ ਕਰਨਾ, ਅਤੇ ਵੀ ਸੁੱਕਾ ਫਿਲਟਰ ਆਪਣਾ ਡਰਾਈ ਏਅਰ ਕਲੀਨਰ ਨਹੀਂ ਲਾਉਣਾ, ਅਤੇ ਉਹ ਜਾਂ ਤਾਂ 9-11 ਵਾਲਾ ਲਾ ਸਕਦੇ ਨੇ। ਜੇ 9-11 ਵਾਲਾ ਨਹੀਂ, ਮਤਲਬ ਕਿ ਆਪਾਂ ਖਰਚਾ ਘੱਟ ਕਰਨਾ, ਤਾਂ ਇਸ ਏਅਰ ਕਲੀਨਰ ਨੂੰ ਹੀ ਜਿਹੜਾ ਆਹ ਵਾਲਾ ਥੋੜ੍ਹਾ ਪੈਪਾਂ ਦਾ ਜੁਗਾੜ ਕਰਨਾ ਪਏਗਾ ਤੁਹਾਨੂੰ, ਇਸ ਨੂੰ ਹੀ ਥੱਲੇ ਕਰਕੇ ਅਤੇ ਇਹਦੇ ਉੱਤੇ ਇਹਨੂੰ ਥੱਲੇ ਕਰਕੇ ਇਸ ਏਅਰ ਕਲੀਨਰ ਨੂੰ ਥੋੜ੍ਹਾ ਜਿਹਾ ਨੱਟ ਟੁੱਟ ਲਗਾ ਕੇ ਨੀਵਾਂ ਕਰ ਲੈਣਾ ਆਪਾਂ। ਨੀਵਾਂ ਕਰਨ ਤੋਂ ਬਾਅਦ ਜਿਹੜੀ ਆਹ ਚੀਜ਼ ਹੈ ਇਹਦੇ ਉੱਤੇ ਜਿਹੜਾ ਨਿਊ ਹੋਲੈਂਡ ਦੇ ਆਉਂਦਾ ਨਹੀਂ ਛੋਟਾ ਸ਼ੀਸ਼ਾ ਲਾ ਕੇ, ਅਤੇ ਇਹ ਜਿਹੜਾ ਪੈਪ ਹੈ ਜਿਹੜਾ ਆਪਣਾ ਇਸ ਪਾਸਿਓਂ ਇੱਕ ਪੈਪ ਲੱਗਦਾ, ਉਹ ਪੈਪ ਥੋੜ੍ਹਾ ਲੰਮਾ ਲਾ ਲਿਓ, ਇਹਦੇ 'ਚ ਹੀ ਤੁਹਾਡਾ ਸਰ ਜਾਏਗਾ। 9-11 ਵਾਲਾ ਲਾਉਣ ਦੀ ਲੋੜ ਵੀ ਨਹੀਂ ਪੈਣੀ, ਖਰਚਾ ਬਚ ਜਾਏਗਾ, ਅਤੇ ਜ਼ਿਆਦਾ ਜਿਗਾੜਬਾਜ਼ੀ ਕਰਨ ਦੀ ਵੀ ਨਹੀਂ ਲੋੜ ਪੈਣੀ, ਇਹਦੇ ਉੱਤੇ ਹੀ ਤੁਹਾਡਾ ਸਰ ਜਾਏਗਾ। ਜੇ ਤੁਸੀਂ ਸੁੱਕਾ ਨਹੀਂ ਲਾਉਣਾ ਤਾਂ ਅੰਦਰ ਹੀ ਮਤਲਬ ਕਿ ਕਰਨਾ ਵੀ ਜਿਹੜ ਦਿਸੇ ਨਾ ਬਾਹਰੋਂ। ਅਤੇ ਸ਼ੀਸ਼ਾ ਜੇ ਤੁਸੀਂ ਜ਼ਿਆਦਾ ਥੱਲੇ ਕਰ ਲਓਗੇ, ਜਿਵੇਂ ਹੁਣ ਇਹਦੇ ਮੰਨ ਕੇ ਚੱਲੋ ਜੀ ਆਹ ਸਰਾਖ ਨੇ, ਇਹਦੇ ਜਿਹੜੇ ਆਹ ਸਰਾਖ ਨੇ ਆਹ ਵਾਲੇ, ਇਹਨਾਂ ਨੂੰ ਜੇ ਤੁਸੀਂ ਥੱਲੇ ਕਰ ਲਓ ਹੋਰ ਨੀਵਾਂ ਹੋ ਜਾਏਗਾ, ਪਰ ਉਹਦੇ ਨਾਲ ਜ਼ਿਆਦਾ ਨੀਵਾਂ ਕਰਨ ਨਾਲ ਥੋੜ੍ਹਾ ਜਿਹਾ ਏਅਰ ਉਹਦੇ ਰੇਡੀਏਟਰ ਦੇ ਅੱਗੋਂ ਥੋੜ੍ਹਾ ਅੜਿੱਕਾ ਜਿਹਾ ਪਾਏਗਾ ਹਵਾ ਦਾ। ਅਤੇ ਵੈਸੇ ਮੈਂ ਹਜੇ ਤੱਕ ਕੀਤਾ ਨਹੀਂ, ਦਿਮਾਗ ਦੇ ਵਿੱਚ ਗੱਲ ਹੀ ਆਈ ਸੀ ਵੀ ਆਪਾਂ ਇਹਨੂੰ ਵੀ ਯੂਜ਼ ਕਰ ਸਕਦੇ ਹਾਂ ਇਹਦੇ ਉੱਤੇ, ਆਪਾਂ ਸ਼ੀਸ਼ਾ ਜਿਹੜਾ ਤਾਂ ਨਾਲ ਹੈ ਉਹਨੂੰ ਉਹਦਾ ਪੈਪ ਵੱਢ ਕੇ ਛੋਟਾ ਕਰਕੇ, ਇੱਥੇ ਪਿਆ ਹੋਣਾ ਕਿਤੇ ਇੱਥੇ ਆਹ ਪਿਆ ਹੈ, ਇਹਦੇ 'ਤੇ ਆਪਾਂ ਘੱਟਾ ਸਾਫ਼ ਕਰ ਸਕਦੇ ਹਾਂ ਨਾ। ਹਾਂ ਨਹੀਂ ਘੱਟਾ ਫਿਰ ਵੀ ਬਥੇਰਾ ਰੁਕ ਜਾਂਦਾ ਇਹਦੇ ਵਿੱਚ, ਵੀ ਇਹਦਾ ਆਪਾਂ ਪੈਪ ਵੀ ਛੋਟਾ ਕਰਕੇ ਵੈਲਡਿੰਗ ਦੇ ਨਾਲ ਵੀ ਆਪਾਂ ਕਟਿੰਗ ਕਰਵਾ ਕੇ ਦੀ ਇਹਨੂੰ ਛੋਟਾ ਕਰਕੇ ਇਹਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਅਤੇ ਨਿਊ ਹੋਲੈਂਡ ਦਾ ਜਿਹੜਾ 5500 ਦੇ ਅੰਦਰ ਆਉਂਦਾ ਸ਼ੀਸ਼ਾ ਛੋਟੇ ਵਾਲਾ, ਅੱਜ ਕੱਲ੍ਹ ਜਿਹਦਾ ਰਿਵਾਜ਼ ਵੀ ਚੱਲਿਆ ਏਅਰ ਕਲੀਨਰ ਦੇ ਉੱਤੇ ਸ਼ੋਅ ਵਾਸਤੇ ਲਾਉਂਦਾ, ਛੋਟਾ ਜਿਹਾ ਸੋਹਣਾ ਲੱਗਦਾ, ਉਹ ਵੀ ਇਹਦੇ ਉੱਤੇ ਤੁਸੀਂ ਮਤਲਬ ਯੂਜ਼ ਕਰ ਸਕਦੇ ਹੋ, ਇਹਨੂੰ ਥੋੜ੍ਹਾ ਜਿਹਾ ਨੀਵਾਂ ਕਰਕੇ ਇਹਦੇ ਉੱਤੇ ਬਿਲਕੁਲ ਪੂਰਾ ਜਿਹਾ ਹੁੰਦਾ ਉਹ ਇਹਦੇ ਉੱਤੇ ਫਿੱਟ ਹੋ ਜਾਏਗਾ, ਅਤੇ ਇਹੀ ਤੁਹਾਡੇ ਅੰਦਰ ਹੋ ਜਾਏਗਾ ਸਰਾਖ। ਭਾਵੇਂ ਤੁਸੀਂ ਟੇਪ ਨਾਲ ਵੀ ਬੰਦ ਕਰ ਸਕਦੇ, ਜੇ ਕਿਸੇ ਨੂੰ ਮਨ ਦੇ ਵਿੱਚ ਇਹ ਹੋਵੇ ਵੀ ਮੇਰੇ ਕਿਤੇ ਮਾਰਕੀਟ ਡਾਊਨ ਹੋ ਜਾਏਗੀ ਜਾਂ ਸ਼ੋਅ ਖਰਾਬ ਹੋ ਜਾਏਗੀ ਜਾਂ ਕਿਸੇ ਵੀ ਤਰੀਕੇ ਦੀ ਕੋਈ ਮਨ ਦੇ ਵਿੱਚ ਵਹਿਮ ਹੋਵੇ, ਉਹ ਤੁਸੀਂ ਆਪਣਾ ਟੇਪ ਦੇ ਨਾਲ ਤੁਸੀਂ ਬੰਦ ਕਰ ਲਓ। ਆਪਾਂ ਤਾਂ ਪੱਕਾ ਹੀ ਕੰਮ ਕਰਾਤਾ ਇਹਦਾ, ਜੋ ਲਾਉਣਾ ਹੀ ਨਹੀਂ ਗਾ। ਟੇਪ ਦਾ ਥੋੜ੍ਹਾ ਇਹ ਖਤਰਾ ਹੁੰਦਾ ਕੋਈ ਵੀ ਆ ਕੇ ਹੱਥ ਮਾਰੇ ਅਤੇ ਉਹਦਾ ਵੇਚੋ, ਫਿਰ ਉਹਨਾਂ ਕੋਈ ਸਣਾ ਡੂੰਘਾ ਜਾਂ ਮੋਰੀ ਜੀ ਦਿਸਣ ਲੱਗ ਪੈਂਦੀ ਹੈ, ਅਤੇ ਮੈਂ ਤਾਂ ਆਪਾਂ ਪੱਕਾ ਹੀ ਕੰਮ ਕਰਾਇਆ ਜੀ ਇਹਦਾ। ਬਾਕੀ ਦੱਸਿਓ ਜੀ ਤੁਹਾਨੂੰ ਕਿਵੇਂ ਲੱਗੀ ਫੀਟਿੰਗ ਏਅਰ ਕਲੀਨਰ ਦੀ। ਕੱਲ੍ਹ ਕੀਤਾ ਸੀ ਚੈੱਕ 16 ਦੇ ਟਾਇਰਾਂ 'ਚ ਹੈਰੋ ਦੇ ਵਿੱਚ, ਅਤੇ
बाकी बहुत वधिया लगा कि पास्यों कोई दबिया नहीं गा, कोई स्लिप बड़ी घट की ट्रैक्टर की वधिया, नाले टायर अगले भी वड्डे तो पिछले वड्डे छोटिया मोटिया वट्टां तों टप जांदा सी, पता ही नहीं लगता, नहीं तो पहला भुड़कदा हुंदा सी छोटे टायरां ते। ठीक है वीर जी।